ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੁਨੋ ਸੁਨ ਕਹੈ ਸਭ ਕੋਈ, ਆਨਹਤ ਸੁਨ ਕਹਾਂ ਤੇ ਹੋਈ। ਆਨਹਤ ਸੁਨ ਰਤੇ ਸੇ ਕੈਸੇ, ਜਿਸ ਤੇ ਉਪਜੇ ਤਿਸ ਹੀ ਜੈਸੇ। ਉਹ ਜਨਮ ਨ ਮਰੇ ਨ ਆਵੈ ਜਾਹੇ, ਨਾਨਕ ਗੁਰਮੁਖ ਮਨ ਸਮਝਾਹੇ। ਸਤਿਗੁਰ ਜੀ ਉਪਦੇਸ਼ ਕਰਦੇ ਹਨ ਕਿ ਮੁਕਤੀ ਪ੍ਰਾਪਤੀ ਮਨ ਦੇ ਚੁੱਪ ਹੋ ਜਾਣ ਭਾਵ ਕਲਪਨਾ ਰਹਿਤ ਹੋ ਜਾਣ ਉਪਰੰਤ ਹੀ ਸੰਭਵ ਹੈ। ਸਦੀਵੀ ਮੁਕਤੀ ਤਾਂ ਮਨ ਦੇ ਸਦੀਵੀ ਕਲਪਨਾ ਰਹਿਤ ਜਾਂ ਆਨਹਦ ਸੁਨ ਅਵਸਥਾ ਪ੍ਰਾਪਤ ਕਰ ਲੈਣ ਉਪਰੰਤ ਹੀ ਹੋ ਸਕਦੀ ਹੈ। ਜਿਹੜਾ ਰਸਤਾ ਸੁਨ ਸਮਾਧ ਵਾਲਾ ਜੋਗੀਆਂ ਦਾ ਅਪਣਾਇਆ ਹੋਇਆ ਸੀ, ਉਸ ਨਾਲ ਸਦੀਵੀ ਸੁਨ ਅਵਸਥਾ ਪ੍ਰਾਪਤ ਨਹੀਂ ਹੋ ਸਕਦੀ ਹੈ। ਇਹ ਗੱਲ ਸਤਿਗੁਰ ਜੀ ਜੋਗੀਆਂ ਨੂੰ ਆਖ ਰਹੇ ਹਨ ਕਿ ਜੋਗੀ ਜਨੋ, ਤੁਸੀਂ ਜੋ ਇਹ ਸੁਨੋ ਸੁਨ ਦਾ ਰੌਲਾ ਪਾਉਂਦੇ ਰਹਿੰਦੇ ਹੋ, ਇਸ ਸਮਾਧੀ ਵਾਲੇ ਤਰੀਕੇ ਨਾਲ ਆਨਹਦ ਸੁਨ ਅਵਸਥਾ ਕਿਵੇਂ ਪ੍ਰਾਪਤ ਹੋ ਸਕਦੀ ਹੈ। ਆਨਹਦ ਸੁਨ ਕਹਾਂ ਤੇ ਹੋਈ, ਕਿਉਂਕਿ ਸਮਾਧੀ ਤਾਂ ਜੀਵਨ ਭਰ ਲਗਾਈ ਨਹੀਂ ਜਾ ਸਕਦੀ। ਤੁਸੀਂ 2-4 ਘੰਟੇ ਜਾਂ ਹੋਰ ਜ਼ਿਆਦਾ 2-4 ਦਿਨ ਸਮਾਧੀ ਲਗਾ ਸਕਦੇ ਹੋ, ਜਦ ਕਿ ਇਹ ਸਮਾਧੀ ਵੀ ਅਸਲ ਵਿੱਚ ਤੁਹਾਡੇ ਸਰੀਰ ਕਰਕੇ ਹੀ ਨਿਸ਼ਚਲ ਸਮਾਧੀ ਹੋਵੇਗੀ। ਮਨ ਕਰਕੇ ਤਾਂ ਸਮਾਧੀ ਜਾਗਰਤ ਪੂਰਨ ਗਿਆਨ ਅਵਸਥਾ ਪ੍ਰਾਪਤ ਉਪਰੰਤ ਹੀ ਸੰਭਵ ਹੈ। ਜਿਵੇਂ ਸੁਪਨਾ ਦੇਖ ਰਿਹਾ ਆਦਮੀ ਜਾਗਣ ਉਪਰੰਤ ਸੁਪਨੇ ਦੀ ਕਾਲਪਨਿਕ ਦੁਨੀਆ ਤੋਂ ਮੁਕਤ ਹੋ ਜਾਂਦਾ ਹੈ, ਇਸੇ ਤਰ੍ਹਾਂ ਜੀਵਨ ਰੂਪ ਸੁਪਨੇ ਨੂੰ ਦੇਖ ਰਿਹਾ ਮਨ ਜਾਗਣ ਉਪਰੰਤ ਪੂਰਨ ਗਿਆਨ ਪ੍ਰਾਪਤ ਕਰ ਲੈਣ ਉਪਰੰਤ ਇਸ ਕਾਲਪਨਿਕ ਜੀਵਨ ਤੋਂ ਮੁਕਤ ਹੋ ਜਾਂਦਾ ਹੈ। ਉਸਦਾ ਮਨ ਆਪਣੇ ਆਪ ਕਲਪਨਾ ਤਿਆਗ ਦਿੰਦਾ ਹੈ, ਕਿਉਂਕਿ ਉਸਨੂੰ ਤਿੰਨਾਂ ਲੋਕਾਂ ਦੀ ਸੋਝੀ ਕਰਾਉਣ ਵਾਲਾ ਅਨਹਦ ਨਾਦ ਪ੍ਰਤੱਖ ਹੋ ਜਾਂਦਾ ਹੈ। ਜਦ ਮਨ ਹੁਕਮ ਨੂੰ ਸੁਣਨ ਅਤੇ ਬੁੱਝਣ ਯੋਗ ਹੋ ਜਾਂਦਾ ਹੈ, ਜਿਸ ਹੁਕਮ ਦੇ ਅਧੀਨ ਇਸ ਸੰਸਾਰ ਦੀ ਸਾਰੀ ਖੇਡ ਚੱਲ ਰਹੀ ਹੈ, ਜਿਸ ਵਿੱਚ ਕਿਸੇ ਨੂੰ ਵੀ ਦਖਲ ਦੇਣ ਦੀ ਆਗਿਆ ਨਹੀਂ ਹੈ, ਨਾ ਹੀ ਕੋਈ ਚਾਹੁੰਦਾ ਹੋਇਆ ਵੀ ਦਖਲ ਦੇ ਸਕਦਾ ਹੈ, ਫਿਰ ਅਜਿਹੇ ਹੁਕਮ ਦਾ ਵਿਰੋਧ ਮਨ ਕਲਪਨਾ ਕਰਕੇ ਨਹੀਂ ਕਰਿਆ ਜਾ ਸਕਦਾ। ਜੇ ਅਸੀਂ ਜਾਣਦੇ ਹਾਂ ਕਿ ਰੇਲ ਗੱਡੀ ਸਾਹਮਣੇ ਖੜ੍ਹੇ ਹੋ ਕੇ ਅਸੀਂ ਉਸ ਦਾ ਸਾਹਮਣਾ ਕਰਕੇ ਉਸ ਦੀ ਰਫ਼ਤਾਰ ਵਿੱਚ ਕੋਈ ਰੁਕਾਵਟ ਨਹੀਂ ਬਣ ਸਕਦੇ, ਸਗੋਂ ਆਪਣਾ ਹੀ ਨੁਕਸਾਨ ਕਰਵਾ ਸਕਦੇ ਹਾਂ, ਇਸ ਲਈ ਤਾਂ ਕੋਈ ਆਦਮੀ ਰੇਲ ਦੀ ਗੱਡੀ ਨੂੰ ਰੋਕਣ ਲਈ ਉਸ ਅੱਗੇ ਖੜੋਣ ਦੀ ਗਲਤੀ ਨਹੀਂ ਕਰਦਾ। ਫਿਰ ਜਾਗਰਤ ਅਵਸਥਾ ਵਾਲਾ ਗੁਰਮੁਖ ਪਰਮੇਸ਼ਰ ਦੀ ਇੱਛਾ ਸ਼ਕਤੀ ਨੂੰ ਦੇਖਦਾ ਹੋਇਆ ਜਾਣਦਾ ਹੋਇਆ ਉਸ ਦਾ ਵਿਰੋਧ ਕਰਨ ਦੀ ਗਲਤੀ ਕਿਵੇਂ ਕਰ ਸਕਦਾ ਹੈ। ਅਸਲ ਵਿੱਚ ਸਾਡੀ ਕਲਪਨਾ ਹੀ ਸਾਡਾ ਕਾਲ ਹੈ। ਪਰਵਾ ਪ੍ਰੀਤਮ ਕਰੋ ਵਿਚਾਰ, ਘਟ ਮੈਂ ਖੇਲੈ ਅਘਟ ਅਪਾਰ। ਕਾਲ ਕਲਪਨਾ ਕਦੇ ਨ ਖਾਏ, ਆਦਿ ਪੁਰਖ ਮੈਂ ਰਹਿ ਸਮਾਏ। ਜਾਗਣ ਉਪਰੰਤ ਗੁਰਮੁਖ ਨੂੰ ਜਦੋਂ ਕਲਪਨਾ ਕਾਲ ਰੂਪ ਦਿਖਾਈ ਦਿੰਦੀ ਹੈ, ਫਿਰ ਮਨ ਆਪਣੇ ਆਪ ਕਲਪਨਾ ਤੋਂ ਦੂਰ ਰਹਿਣ ਲੱਗਦਾ ਹੈ। ਇਸ ਤਰੀਕੇ ਨਾਲ ਛੁੱਟੀ ਹੋਈ ਕਲਪਨਾ ਆਨਹਦ ਸੁਨ ਅਵਸਥਾ ਪ੍ਰਾਪਤ ਕਰ ਲੈਂਦੀ ਹੈ। ਇਹ ਆਨਹਦ ਸੁਨ ਅਵਸਥਾ ਜੋਗੀ ਸਮਾਧੀ ਨਾਲ ਕਿਵੇਂ ਪ੍ਰਾਪਤ ਕਰ ਸਕਦੇ ਹਨ, ਅਤੇ ਆਨਹਦ ਸੁਨ ਅਵਸਥਾ ਤੋਂ ਬਿਨਾਂ ਸਦੀਵੀ ਮੁਕਤੀ ਸੰਭਵ ਹੀ ਨਹੀਂ। ਇਹ ਸਵਾਲ ਸਤਿਗੁਰ ਜੀ ਜੋਗੀਆਂ ਅੱਗੇ ਰੱਖਿਆ ਹੈ, ਜਿਸ ਦਾ ਉੱਤਰ ਦੇਣ ਵਿੱਚ ਅੱਜ ਵੀ ਸੁਨ ਸਮਾਧ ਦੇ ਧਾਰਨੀ ਜੋਗ ਮਾਤੀ ਵਕਾਲਤ ਕਰਨ ਵਾਲੇ ਅਸਮਰਥ ਹਨ। ਸਤਿਗੁਰ ਜੀ ਉਹਨਾਂ ਗੁਰਮੁਖਾਂ ਬਾਰੇ ਦੱਸ ਰਹੇ ਹਨ ਕਿ ਜਿਨ੍ਹਾਂ ਨੂੰ ਗੁਰਮਤਿ ਦੁਆਰਾ ਇਹ ਆਨਹਦ ਸੁਨ ਅਵਸਥਾ ਪ੍ਰਾਪਤ ਹੋ ਚੁੱਕੀ ਹੈ। ਆਨਹਤ ਸੁਨ ਰਤੇ ਸੇ ਕੈਸੇ, ਜਿਸ ਤੇ ਉਪਜੇ ਤਿਸ ਹੀ ਜੈਸੇ। ਉਹ ਜਨਮ ਨ ਮਰੇ ਨ ਆਵੇ ਜਾਏ, ਨਾਨਕ ਗੁਰਮੁਖ ਮਨ ਸਮਝਾਏ। ਸਤਿਗੁਰ ਜੀ ਆਖ ਰਹੇ ਹਨ ਕਿ ਆਨਹਦ ਸੁਨ ਅਵਸਥਾ ਪ੍ਰਾਪਤ ਕਰ ਲੈਣ ਉਪਰੰਤ ਗੁਰਮੁਖ ਆਪਣੇ ਮੂਲ ਸਾਚ ਸ਼ਬਦ ਨੂੰ ਅਪਣਾ ਲੈਂਦਾ ਹੈ, ਕਲਪਨਾ ਰੂਪੀ ਝੂਠ ਸ਼ਬਦ ਦਾ ਤਿਆਗ ਕਰ ਦਿੰਦਾ ਹੈ, ਨਿਜ ਸਰੂਪ ਸਾਚ ਸ਼ਬਦ ਦਾ ਰੂਪ ਹੀ ਬਣ ਜਾਂਦਾ ਹੈ। ਮਨ ਦੇ 2 ਸਰੂਪ ਹਨ। ਇਸ ਦਾ ਪਹਿਲਾ ਸਰੂਪ ਜੋਤ ਹੈ, ਇਸ ਜੋਤ ਸਰੂਪ ਹੀ ਸੁਨ ਸਰੂਪ ਹੈ। ਦੂਸਰਾ ਪ੍ਰਗਟ ਸ਼ਬਦ ਸਰੂਪ ਸ਼ਬਦ ਹੈ। ਜਦ ਤੱਕ ਮਨ ਝੂਠ ਸ਼ਬਦ ਭਾਵ ਕਲਪਨਾ ਨਾਲ ਜੁੜਿਆ ਰਹਿੰਦਾ ਹੈ, ਤਦ ਤੱਕ ਇਹ ਆਪਣੇ ਨਿਜ ਸਰੂਪ ਪਾਰ ਬ੍ਰਹਮ ਤੋਂ ਅਲੱਗ ਜੰਮਣ ਮਰਨ ਦੇ ਗੇੜ ਵਿੱਚ ਪਿਆ ਰਹਿੰਦਾ ਹੈ। ਪਰ ਜਦੋਂ ਪਰਮੇਸ਼ਰ ਦੀ ਕਿਰਪਾ ਨਾਲ ਇਸ ਨੂੰ ਸਤਿਗੁਰ ਭਾਵ ਸਾਚ ਸ਼ਬਦ ਦੁਆਰਾ ਸੋਝੀ ਹੋ ਜਾਵੇ, ਫਿਰ ਇਹ ਆਪਣੇ ਨਿਜ ਸਰੂਪ ਸਾਚ ਸ਼ਬਦ ਨੂੰ ਧਾਰਨ ਕਰਕੇ ਸਰਵਵਿਆਪੀ ਨਾਦ ਸ਼ਬਦ ਵਿੱਚ ਸਮਾ ਜਾਂਦਾ ਹੈ। ਗੁਰ ਸ਼ਬਦ ਸਮਾਵੈ ਅਵਰ ਨ ਜਾਣੇ ਕੋਈ ਜੀਉ। ਤਦ ਉਪਰੰਤ ਗੁਰਮੁਖ ਦਾ ਆਵਾਗਮਨ ਸਮਾਪਤ ਹੋ ਜਾਂਦਾ ਹੈ, ਕਿਉਂਕਿ ਗੁਰਮੁਖ ਨੇ ਆਪਣੇ ਮਨ ਨੂੰ ਗੁਰਮਤਿ ਗ੍ਰਹਿਣ ਕਰਕੇ ਗਿਆਨਵਾਨ ਬਣਾ ਲਿਆ ਹੁੰਦਾ ਹੈ।
ਗੁਰਮਤਿ ਗਿਆਨ ਦੀ ਸਮਝ ਨਾਲ ਮਨ ਆਪਣੇ ਆਪ ਮਾਇਆ ਦਾ ਤਿਆਗ ਕਰ ਦਿੰਦਾ ਹੈ। ਮਾਇਆ ਨਾਲ ਮਨ ਤਾਂ ਕੇਵਲ ਭਰਮ ਕਾਰਨ ਹੀ ਜੁੜਿਆ ਹੈ। ਭਰਮ ਨਾਲ ਇਸ ਦੀ ਬੁੱਧੀ ਮਲੀਨ ਹੋ ਗਈ ਹੈ। ਅਣਜਾਣਤ ਵਿਖਿਆ ਮੈਂ ਰਚੇ, ਜੇ ਜਾਣਤ ਆਪਨ ਆਪ ਬਚੇ। ਜਿੰਨਾ ਚਿਰ ਇਸ ਨੂੰ ਗਿਆਨ ਨਹੀਂ ਹੈ ਇਹਦੇ ਨਾਲ ਰਚ ਰਿਹਾ, ਪਰ ਜਦੋਂ ਇਸ ਨੂੰ ਗਿਆਨ ਹੋ ਜਾਂਦਾ ਹੈ ਤਾਂ ਫਿਰ ਇਸ ਤੋਂ ਇਹ ਬਚ ਜਾਂਦਾ ਹੈ। 9 ਸਰ ਸੋ ਭਰ 10ਵੇਂ ਪੂਰੇ, ਤੇ ਅਨਹਦ ਸੁਨ ਪੁਜਾਵੈ ਤੂਰੇ। ਸਾਚੇ ਰਾਚੇ ਦੇਖ ਹਜੂਰੇ, ਘਟ ਘਟ ਸਾਚ ਰਹਿਆ ਭਰਪੂਰੇ। ਗੁਪਤੀ ਬਾਣੀ ਪ੍ਰਗਟ ਹੋਏ, ਨਾਨਕ ਪਰਖ ਲਏ ਸੱਚ ਸੋਏ। ਸਤਿਗੁਰ ਜੀ ਗੁਰਮੁਖ ਦੀ ਅਵਸਥਾ ਬਾਰੇ ਦੱਸ ਰਹੇ ਹਨ ਕਿ ਗੁਰਮੁਖ ਦਾ ਹਿਰਦਾ ਘਰ ਤਤ ਗਿਆਨ ਰੂਪੀ ਨਵਾਂ ਸਰੋਵਰ ਬਣ ਗਿਆ ਹੁੰਦਾ ਹੈ। ਭਾਵ ਗੁਰਮੁਖ ਦਾ 10ਵਾਂ ਦੁਆਰ ਹਿਰਦੇ ਘਰ ਨਾਮ ਰਸ ਨਾਲ ਪੂਰੀ ਤਰ੍ਹਾਂ ਭਰ ਕੇ ਇਹ ਨਵੇਂ ਸਰੋਵਰ ਦਾ ਰੂਪ ਧਾਰਨ ਕਰ ਲੈਂਦਾ ਹੈ। ਇੱਥੇ 9 ਸਰ ਦਾ ਅਰਥ ਨਵਾਂ ਸਰੋਵਰ ਹੈ, ਜਦ ਕਿ ਆਮ ਵਿਦਵਾਨਾਂ ਦੇ ਇਸ ਦੇ ਅਰਥ ਸਰੀਰ ਦੇ 9 ਦੁਆਰੇ ਵਜੋਂ ਹੀ ਸਮਝੇ ਹਨ। ਗੁਰਮੁਖ ਦਾ ਇਸ ਅਵਸਥਾ ਵਿੱਚ ਬਾਹਰਲੇ ਸਰੀਰ ਨਾਲ ਸੰਬੰਧ ਹੀ ਨਹੀਂ ਹੁੰਦਾ। ਬਾਹਰਲੇ ਸਰੀਰ ਨਾਲ ਸੰਬੰਧ ਰੱਖਣ ਵਾਲਿਆਂ ਨੂੰ ਤਾਂ ਗੁਰਬਾਣੀ ਵਿੱਚ ਮਾਇਆਧਾਰੀ ਆਖਿਆ ਗਿਆ ਹੈ। ਮਾਇਆਧਾਰੀ ਅੰਨਾ ਬੋਲਾ, ਸ਼ਬਦ ਨਾ ਸੁਣੀ ਪੋ ਰੋਲ ਕਚੋਲਾ। ਜਿਸ ਗੁਰਮੁਖ ਬਾਰੇ ਸਤਿਗੁਰ ਜੀ ਦੱਸ ਰਹੇ ਹਨ ਉਹ ਤਾਂ ਜੀਵਨ ਮੁਕਤ ਅਵਸਥਾ ਪ੍ਰਾਪਤ ਕਰ ਚੁੱਕਾ ਹੁੰਦਾ ਹੈ। ਇਸ ਲਈ ਇੱਥੇ ਸਰੀਰ ਨਾਲ ਸੰਬੰਧ ਕੋਈ ਵੀ ਜ਼ਿਕਰ ਆਉਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਇਸ ਅਵਸਥਾ ਵਿੱਚ ਤਾਂ ਗੁਰਮੁਖ ਅਨਹਦ ਸੁਣ ਹੋ ਕੇ ਸਾਚ ਸ਼ਬਦ ਅਨਹਦ ਨਾਦ ਨੂੰ ਬੋਲ ਕੇ ਪ੍ਰਗਟ ਕਰ ਰਿਹਾ ਹੁੰਦਾ ਹੈ। ਇੱਥੇ ਤੂਰੇ ਲਫ਼ਜ਼ ਸਰੀਰ ਵਾਸਤੇ ਵਰਤਿਆ ਗਿਆ ਹੈ। ਭਾਵ ਗੁਰਮੁਖੀ ਮਨ ਅਨਹਦ ਸੁਣ ਅਵਸਥਾ ਵਿੱਚ ਰਹਿ ਕੇ ਅਨਹਦ ਨਾਦ ਨੂੰ ਆਪਣੇ ਲਫ਼ਜ਼ਾਂ ਵਿੱਚ ਬਿਆਨ ਕਰ ਰਿਹਾ ਹੁੰਦਾ ਹੈ। ਉਹ ਸਾਚ ਸ਼ਬਦ ਗੁਰੂ ਨੂੰ ਪ੍ਰਤੱਖ ਦੇਖ ਕੇ ਉਸ ਵਿੱਚ ਸਮਾਇਆ ਰਹਿੰਦਾ ਹੈ, ਉਸ ਨਾਲ ਜੁੜਿਆ ਰਹਿੰਦਾ ਹੈ, ਜਿਹੜਾ ਕਿ ਸਾਚ ਸ਼ਬਦ ਘਟ ਘਟ ਵਿੱਚ ਭਰਪੂਰ ਹੈ, ਹਰ ਹਿਰਦੇ ਵਿੱਚ ਵਿਆਪਕ ਹੈ। ਬਿਨਾਂ ਕੰਨਾਂ ਤੋਂ ਸੁਣ ਕੇ ਅਨਹਦ ਨਾਦ ਗੁਪਤੀ ਬਾਣੀ ਇਸ ਤਰੀਕੇ ਨਾਲ ਗੁਰਮੁਖਾਂ ਰਾਹੀਂ ਪ੍ਰਗਟ ਹੋ ਜਾਂਦੀ ਹੈ। ਉਸ ਬਾਣੀ ਵਿੱਚ ਸੱਚ ਨੂੰ ਪਰਖਣ ਦੀ ਸੋਝੀ ਹੁੰਦੀ ਹੈ, ਭਾਵ ਜਾਣਕਾਰੀ ਹੁੰਦੀ ਹੈ। ਇਸ ਅਵਸਥਾ ਵਾਲਾ ਗੁਰਮੁਖੀ ਸੱਚ ਅਤੇ ਝੂਠ ਦੀ ਸੋਝੀ ਭਾਵ ਜਾਣਕਾਰੀ ਰੱਖਣ ਵਾਲਾ ਹੁੰਦਾ ਹੈ। ਇਸ ਲਈ ਗੁਰਮਤਿ ਨੇ ਸੰਸਾਰ ਦੀਆਂ ਸਾਰੀਆਂ ਮੱਤਾਂ ਦਾ ਸੱਚ ਅਤੇ ਕੱਚ ਪਰਖੇ ਉਹਨਾਂ ਨੂੰ ਸੱਚ ਦਾ ਉਪਦੇਸ਼ ਦਿੱਤਾ ਹੈ। ਸਹਿਜ ਭਾਏ ਮਿਲੀਏ ਸੁਖ ਹੋਏ, ਗੁਰਮੁਖ ਜਾਗੇ ਨੀਂਦ ਨ ਸੋਵੈ। ਸੁਨ ਸ਼ਬਦ ਅਪਰੰਪਰ ਧਾਰੇ, ਕਹਿਤੇ ਮੁਕਤ ਸ਼ਬਦ ਨਿਸਤਾਰੇ। ਗੁਰ ਕੀ ਦੀਖਿਆ ਸੇ ਸੱਚ ਰਾਤੇ, ਨਾਨਕ ਆਪ ਗਵਾਏ ਮਿਲਣ ਨਹੀਂ ਭ੍ਰਾਂਤੇ। ਸਤਿਗੁਰ ਜੀ ਗੁਰਮੁਖ ਬਾਰੇ ਜਾਣਕਾਰੀ ਦਿੰਦੇ ਹੋਏ ਆਖ ਰਹੇ ਹਨ ਕਿ ਸਹਿਜ ਅਵਸਥਾ ਵਿੱਚ ਟਿਕਿਆ ਹੋਇਆ ਗੁਰਮੁਖ ਮਨ ਜੇ ਕੇਵਲ ਪਰਮੇਸ਼ਰ ਦੀ ਮਿਲਣ ਦੀ ਇੱਛਾ ਰੱਖੇ, ਮਾਇਆ ਦੇ ਚੱਖੜ ਝੋਲੇ ਉਸ ਨੂੰ ਡਲਾ ਨਾ ਸਕਣ, ਲੋਭ ਲਹਿਰ ਉਸ ਮਨ ਅੰਦਰੋਂ ਸੰਤੋਖ ਨੂੰ ਢਾਹ ਲਾਉਣ ਵਿੱਚ ਅਸਫਲ ਰਹੇ, ਤਾਂ ਉਸ ਗੁਰਮੁਖ ਦੀ ਜਾਗਰਤ ਅਵਸਥਾ ਖੰਡਿਤ ਨਹੀਂ ਹੋਇਆ ਕਰਦੀ, ਜਿਸ ਦੇ ਫਲਸਰੂਪ ਗੁਰਮੁਖ ਦੁਬਾਰਾ ਮੋਹ ਦੀ ਨੀਂਦ ਵਿੱਚ ਨਹੀਂ ਸੌਂਦਾ। ਗੁਰਮੁਖ ਮਨ ਕਲਪਨਾ ਰਹਿਤ ਹੋ ਕੇ ਆਪਣੇ ਅੰਦਰ ਸਾਚ ਸ਼ਬਦ ਨੂੰ ਸੁਣਦਾ ਰਹਿੰਦਾ ਹੈ। ਜਿਹੜਾ ਮਨ ਪਹਿਲਾਂ ਕਲਪਨਾ ਰੂਪੀ ਸ਼ਬਦ ਸੀ, ਹੁਣ ਉਹ ਕੇਵਲ ਸੁਣ ਜੋਤ ਸਰੂਪ ਹੀ ਰਹਿ ਗਿਆ। ਉਹ ਦੂਸਰਾ ਕਲਪਨਾ ਰੂਪੀ ਕੂੜ ਸ਼ਬਦ ਰੂਪ ਹੁਣ ਮਰ ਗਿਆ, ਭਾਵ ਨਹੀਂ ਰਿਹਾ। ਹੁਣ ਉਸਨੇ ਆਪਣਾ ਦੂਸਰਾ ਸਰੂਪ ਸਾਚ ਸ਼ਬਦ ਹੀ ਬਣਾ ਲਿਆ ਜਾਂ ਧਾਰਨ ਕਰ ਲਿਆ। ਸਾਚ ਸ਼ਬਦ ਨੂੰ ਸੁਣ ਕੇ ਹੁਣ ਉਹ ਇਸ ਦਾ ਕਥਨ ਅਕਥ ਕਥਾ ਕਰਦਾ ਰਹਿੰਦਾ ਹੈ। ਗੁਰਬਾਣੀ ਇਸ ਅਵਸਥਾ ਦੇ ਧਾਰਨੀ ਗੁਰਮੁਖਾਂ ਦੀ ਕਥਨ ਕੀਤੀ ਅਕਥ ਕਥਾ ਹੈ। ਸਾਚ ਸ਼ਬਦ ਬਿਨਾਂ ਕੰਨਾਂ ਤੋਂ ਸੁਣਿਆ ਜਾਣ ਵਾਲਾ ਸ਼ਬਦ ਹੈ। ਇਹ ਸ਼ਬਦ ਜਾਗਰਤ ਅਵਸਥਾ ਵਾਲੇ ਨਿਰਾਕਾਰੀ ਸਰੀਰ ਵਾਲੇ ਹੀ ਸੁਣ ਸਕਦੇ ਹਨ। ਇਹ ਸ਼ਬਦ ਹਿਰਦੇ ਵਿੱਚ ਸੁਣਾਈ ਦਿਆ ਕਰਦਾ ਹੈ ਅਤੇ ਇਹ ਤੱਤ ਗਿਆਨ ਨਾਮ ਹੀ ਹੁੰਦਾ ਹੈ। ਜਦੋਂ ਇਸ ਨੂੰ ਗੁਰਮੁਖ ਆਪਣੇ ਸ਼ਬਦਾਂ ਵਿੱਚ ਕਥਨ ਕਰਦੇ ਹਨ ਤਾਂ ਉਹ ਇਸ ਦਾ ਗਿਆਨ ਹੀ ਕਰਾਇਆ ਕਰਦੇ ਹਨ। ਉਂਝ ਇਹ ਸਾਚ ਸ਼ਬਦ ਕਥਨ ਤੋਂ ਪਰੇ ਹੈ, ਭਾਵ ਇਸ ਸਾਚ ਸ਼ਬਦ ਬਾਰੇ ਤਾਂ ਕੁਝ ਦੱਸਿਆ ਜਾ ਸਕਦਾ ਹੈ, ਪਰ ਉਸਦੀ ਭਾਸ਼ਾ ਨੂੰ ਬੋਲ ਕੇ ਨਹੀਂ ਦੱਸਿਆ ਜਾ ਸਕਦਾ ਅਤੇ ਨਾ ਹੀ ਉਸ ਨੂੰ ਅੱਖਰਾਂ ਵਿੱਚ ਬੰਦ ਕੀਤਾ ਜਾ ਸਕਦਾ ਹੈ। ਉਹ ਇਸੇ ਕਰਕੇ ਹੀ ਇੱਕ ਤਾਂ ਉਸ ਵਰਗੀ ਹੋਰ ਕੋਈ ਵਸਤੂ ਸੰਸਾਰ ਵਿੱਚ ਹੈ ਹੀ ਨਹੀਂ ਜਿਸ ਨਾਲ ਉਸ ਦੀ ਤੁਲਨਾ ਕੀਤੀ ਜਾ ਸਕੇ। ਭਗਤ ਕਬੀਰ ਜੀ ਫਰਮਾਉਂਦੇ ਹਨ, ਬੋਲ ਅਬੋਲ ਮੱਧ ਹੈ ਸੋਏ, ਜਸ ਉਹ ਹੈ ਤਸ ਲਖੇ ਨਾ ਕੋਏ। ਗੁਰ ਕੀ ਦੇਖਿਆ ਸੇ ਸੱਚ ਰਾਤੇ, ਨਾਨਕ ਆਪ ਗਵਾਏ ਮਿਲਣ ਨਹੀਂ ਭ੍ਰਾਂਤੇ। ਜਿਨ੍ਹਾਂ ਨੂੰ ਗੁਰ ਗਿਆਨ ਦੀ ਦੀਖਿਆ ਭਾਵ ਸੋਝੀ ਆ ਜਾਂਦੀ ਹੈ, ਉਹ ਸੱਚ ਦੇ ਰੰਗ ਵਿੱਚ ਰੰਗੇ ਜਾਂਦੇ ਹਨ।
ਭਾਵ ਜਿਨ੍ਹਾਂ ਨੂੰ ਸਤਿਗੁਰ ਜੀ ਦੇ ਸੱਚੇ ਉਪਦੇਸ਼ ਵਿਚਲਾ ਸੱਚ ਸਮਝ ਆ ਜਾਂਦਾ ਹੈ, ਉਹਨਾਂ ਦਾ ਮਨ ਸੱਚਾ ਅਤੇ ਸੁੱਚਾ ਹੋ ਜਾਂਦਾ ਹੈ। ਉਹ ਆਪਣੇ ਅੰਦਰੋਂ ਕੁਗਿਆਨ ਦਾ ਨਾਸ਼ ਕਰਕੇ ਆਪਣੇ ਮੂਲ ਨਾਲ ਮਿਲ ਜਾਂਦੇ ਹਨ ਅਤੇ ਫਿਰ ਜਨਮ ਮਰਨ ਦੇ ਗੇੜ ਵਿੱਚ ਨਹੀਂ ਭਟਕਦੇ। ਇੱਥੇ ਬਹੁਤ ਅਹਿਮ ਨੁਕਤਾ ਹੈ ਕਿ ਸਤਿਗੁਰ ਜੀ ਨੇ ਉਠਾਇਆ ਹੈ ਕਿ ਉਹ ਇਹ ਹੈ ਕਿ ਜਿਹੜੇ ਸ਼ਬਦ ਨਾਲ ਗੁਰਮੁਖੀ ਮਨ ਜੁੜਦਾ ਹੈ, ਉਸ ਬਾਰੇ ਉਹ ਬਹੁਤ ਵਿਸਥਾਰ ਨਾਲ ਜਾਣਕਾਰੀ ਵੀ ਕਰਾਉਂਦਾ ਹੈ। ਉਸ ਸ਼ਬਦ ਦੀ ਜਾਣਕਾਰੀ ਕਰਾ ਦੇਣਾ ਜਾਂ ਉਸ ਦਾ ਕਥਨ ਕਰਕੇ ਸਮਝਾ ਦੇਣਾ ਹੀ ਮੁਕਤੀ ਪ੍ਰਾਪਤ ਕਰਨ ਦੀ ਨਿਸ਼ਾਨੀ ਹੈ। ਕਹਿਤੇ ਮੁਕਤ ਸ਼ਬਦ ਨਿਸਤਾਰੇ, ਭਾਵ ਕਿ ਸ਼ਬਦ ਨੂੰ ਕਥਨ ਕਰਨ ਵਾਲਾ ਆਪ ਤਾਂ ਮੁਕਤ ਹੀ ਹੈ, ਉਸ ਦਾ ਉਪਦੇਸ਼ ਵੀ ਦੂਸਰਿਆਂ ਨੂੰ ਤਾਰਨ ਵਾਲਾ ਹੁੰਦਾ ਹੈ, ਭਾਵਨਾ ਦੀ ਅਗਿਆਨਤਾ ਦਾ ਨਾਸ਼ ਕਰਨ ਵਾਲਾ ਹੁੰਦਾ ਹੈ। ਦੂਜੇ ਪਾਸੇ ਜੋਗ ਮਤ ਵਾਲਾ ਜਿਹੜਾ ਸ਼ਬਦ ਸੁਣਦੇ ਹਨ, ਉਹਨਾਂ ਨੇ ਉਸ ਸ਼ਬਦ ਬਾਰੇ ਕੁਝ ਵੀ ਨਹੀਂ ਦੱਸਿਆ, ਜਿਸ ਤੋਂ ਪਤਾ ਲੱਗਦਾ ਹੈ ਕਿ ਜੋਗੀ ਜਿਸ ਸ਼ਬਦ ਨੂੰ ਸੁਣਦੇ ਸੀ ਉਹ ਸ਼ਬਦ ਗਿਆਨ ਕਰਾਉਣ ਵਾਲਾ ਸਾਰਥਕ ਸ਼ਬਦ ਨਾ ਹੋ ਕੇ ਕੋਈ ਨਿਰਾਰਥਕ ਸ਼ਬਦ ਹੀ ਸੀ। ਪਰ ਜੇ ਕੋਈ ਇਹ ਕਹੇ ਕਿ ਉਹ ਸ਼ਬਦ ਸਾਰਥਕ ਹੈ ਤਾਂ ਉਸ ਨੂੰ ਉਸ ਸ਼ਬਦ ਦੀ ਸਾਰਥਕਤਾ ਦਾ ਸਬੂਤ ਦੇਣਾ ਪਵੇਗਾ। ਅੱਜ ਤੱਕ ਜੋਗ ਮਤ ਦੇ ਸ਼ਬਦ ਦੀ ਸਾਰਥਕਤਾ ਦਾ ਸਬੂਤ ਕਿਸੇ ਨੇ ਨਹੀਂ ਦਿੱਤਾ, ਨਾ ਕਿਤੇ ਮਿਲਦਾ ਹੈ। ਕਿਤੇ ਚੇਤਨ ਜੀਵ ਦੁਆਰਾ ਬੋਲਿਆ ਹੋਇਆ ਸ਼ਬਦ, ਉਪਦੇਸ਼ ਜਾਂ ਕਹੀ ਹੋਈ ਕੋਈ ਗੱਲ ਸਾਰਥਕ ਹੁੰਦੀ ਤਾਂ ਉਹ ਦੱਸ ਦਿੰਦੇ, ਪਰ ਮਾਇਆ ਦੇ ਵਿੱਚੋਂ ਪੈਦਾ ਹੋਇਆ ਸ਼ਬਦ ਨਿਰਾਰਥਕ ਹੀ ਹੁੰਦਾ ਹੈ। ਭਾਵੇਂ ਇਹ ਦੋਨੇ ਕਿਸਮ ਦੇ ਸ਼ਬਦ ਮਾਇਆ ਰੂਪੀ ਹੀ ਹੁੰਦੇ ਹਨ। ਜੜ ਮਾਇਆ ਵਿੱਚੋਂ ਪੈਦਾ ਹੋਇਆ ਸ਼ਬਦ ਜੜ ਤਾਂ ਬਣਾ ਸਕਦਾ ਹੈ, ਪਰ ਚੇਤਨ ਨਹੀਂ ਕਰ ਸਕਦਾ। ਦੂਜੇ ਲਫ਼ਜ਼ਾਂ ਵਿੱਚ ਉਸ ਸ਼ਬਦ ਨਾਲ ਲਗਾਤਾਰ ਜੁੜਨ ਵਾਲੇ ਦਾ ਗਿਆਨ ਘਟ ਤਾਂ ਸਕਦਾ ਹੈ, ਵੱਧ ਨਹੀਂ ਸਕਦਾ। ਇਸੇ ਲਈ ਜੋਗੀਆਂ ਦਾ ਗਿਆਨ ਗੁਰਮਤਿ ਦੇ ਗਿਆਨ ਅੱਗੇ ਅਪੰਗ ਬਣਿਆ ਦਿਖਾਈ ਦੇ ਰਿਹਾ ਹੈ। ਕੁਬੁੱਧ ਚਵਾਵੈ ਸੋ ਕਿਤ ਠਾਏ, ਕਿਉ ਤਤ ਨ ਬੂਝੇ ਚੋਟਾਂ ਖਾਏ। ਜਮਦਰ ਬਾਧੇ ਕੋਇ ਨ ਰਾਖੇ, ਬਿਨ ਸ਼ਬਦੇ ਨਾਹੀ ਪਤ ਸਾਖੇ। ਕਿਉ ਕਰ ਬੂਝੇ ਪਾਵੈ ਪਾਰ, ਨਾਨਕ ਮਨੁਖ ਨਾ ਬੂਝੇ ਗਵਾਰ। ਲੱਗਦਾ ਕਿ ਜੋਗੀਆਂ ਨੂੰ ਕੁਬਿੱਧ ਬਾਰੇ ਤਾਂ ਪਤਾ ਸੀ, ਜਦੋਂ ਤੱਕ ਇਸ ਦਾ ਨਾਸ਼ ਨਾ ਕਰ ਦਿੱਤਾ ਜਾਵੇ ਉਦੋਂ ਤੱਕ ਮਨ ਚੁੱਪ ਨਹੀਂ ਕਰ ਸਕਦਾ। ਇਸੇ ਲਈ ਜੋਗੀਆਂ ਨੇ ਸਤਿਗੁਰ ਜੀ ਤੋਂ ਪੁੱਛਿਆ ਕਿ ਗੁਰਮਤਿ ਦੀ ਵਿਧੀ ਅਨੁਸਾਰ ਉਹ ਕਿਹੜੀ ਅਵਸਥਾ ਹੈ ਜਿੱਥੇ ਜਾ ਕੇ ਇਹ ਕੁਬੁੱਧ ਮਿਟ ਜਾਂਦਾ ਹੈ, ਅਗਿਆਨਤਾ ਮਿਟ ਜਾਂਦੀ ਹੈ। ਪਰ ਜੋਗ ਮਤ ਵਿੱਚ ਕੁਬੁੱਧ ਦੇ ਨਾਸ਼ ਕਰ ਦੇਣ ਦਾ ਕੋਈ ਵੀ ਯਤਨ ਤਰੀਕਾ ਨਹੀਂ ਹੈ। ਵੈਸੇ ਜੋਗੀਆਂ ਨੇ ਕੁਬੁੱਧ ਦੇ ਨਾਸ਼ ਹੋਣ ਦਾ ਵਿਸ਼ਵਾਸ ਨਹੀਂ ਹੈ। ਜਿਵੇਂ ਅੱਜ ਦੇ ਸਿੱਖ ਵਿਦਵਾਨਾਂ ਵਿੱਚ ਇਹ ਧਾਰਨਾ ਹੈ, ਹੰਕਾਰ ਦਾ ਕੋਈ ਇਲਾਜ ਹੀ ਨਹੀਂ। ਕੁਬੁੱਧ ਅਹੰਕਾਰ ਦਾ ਹੀ ਦੂਸਰਾ ਰੂਪ ਹੈ, ਪਰ ਗੁਰਮਤਿ ਤਾਂ ਮਨਮਤ ਦੁਰਮਤ ਕੁਬਿੱਧ ਨੂੰ ਹੀ ਕੱਟਣ ਹਾਰੀ ਗਿਆਨ ਖੜਗ ਹੈ। ਜੇ ਗੁਰਮਤਿ ਗ੍ਰਹਿਣ ਕਰ ਲਈ ਜਾਂਦੀ ਤਾਂ ਅੱਜ ਸਿੱਖਾਂ ਦੀ ਇਹ ਧਾਰਨਾ ਨਹੀਂ ਸੀ ਰਹਿ ਸਕਦੀ ਕਿ ਅਹੰਕਾਰ ਦਾ ਕੋਈ ਇਲਾਜ ਨਹੀਂ ਹੈ। ਗੁਰਸਿੱਖਾਂ ਵਾਸਤੇ ਤਾਂ ਕੇਵਲ ਇੱਕੋ ਹੀ ਇੱਕ ਭਗਤੀ ਗੁਰਮਤਿ ਗ੍ਰਹਿਣ ਕਰਨ ਰੂਪੀ ਭਗਤੀ ਹੀ ਹੈ। ਜਿਵੇਂ ਕਿ ਫਰਮਾਨ ਹੈ, ਗੁਰ ਕੀ ਮਾਤੂ ਲੈ ਆਨੇ, ਭਗਤੀ ਬਿਨਾ ਬੋ ਡੂਬੇ ਸਿਆਣੇ। ਜੇ ਗੁਰਸਿੱਖ ਗੁਰ ਕੀ ਮੱਤ ਦਾ ਧਾਰਨੀ ਹੋ ਜਾਵੇ ਤਾਂ ਉਸਦੀ ਦੁਰਮਤ ਕੁਬਿੱਧ ਆਪਣੇ ਆਪ ਨਾਸ਼ ਹੋ ਜਾਂਦੀ ਹੈ। ਪਰ ਜੋਗੀ ਤਾਂ ਜਿਸ ਸ਼ਬਦ ਨਾਲ ਜੁੜੇ ਹੋਏ ਸਨ ਉਹ ਸ਼ਬਦ ਉਪਦੇਸ਼ ਰੂਪ ਨਾ ਹੋ ਕੇ ਕੇਵਲ ਬਾਹਰਲੇ ਸਰੀਰ ਦੇ ਅੰਦਰੋਂ ਸਰੀਰ ਦੀ ਮਸ਼ੀਨ, ਦਿਲ, ਫੇਫੜੇ ਆਦਿਕ ਵਿੱਚੋਂ ਆਉਣ ਵਾਲੀਆਂ ਆਵਾਜ਼ਾਂ ਹੀ ਸਨ, ਜਿਸ ਨੂੰ ਡਾਕਟਰ ਲੋਕ ਵੀ ਕੰਨਾਂ ਨਾਲ ਟੂਟੀਆਂ ਸਟੈਥੋਸਕੋਪ ਲਾ ਕੇ ਸੁਣਦੇ ਹਨ ਅਤੇ ਸਰੀਰ ਵਿਚਲੀ ਬਿਮਾਰੀ ਜਾਂ ਜਾਂਚ ਕਰਦੇ ਹਨ। ਜੋਗੀਆਂ ਨੇ ਵੀ ਸਰੀਰ ਬਾਰੇ ਤਾਂ ਕਾਫੀ ਕੁਝ ਜਾਣ ਲਿਆ, ਪਰ ਸਰੀਰ ਵਿਚਲੇ ਨਿਰਾਕਾਰੀ ਜੋਤ ਸਰੂਪ ਮਨ ਬਾਰੇ ਕੁਝ ਵੀ ਨਹੀਂ ਜਾਣ ਸਕੇ। ਇਸੇ ਲਈ ਸਤਿਗੁਰੂ ਨਾਨਕ ਦੇਵ ਜੀ ਨੇ ਸੁਣੀਏ ਜੋਗ ਜੁਗਤ ਤਨ ਭੇਦ ਆਖਿਆ ਸੀ ਕਿ ਜਦੋਂ ਜੋਗ ਮਤ ਨੇ ਮਨ ਦੇ ਬਾਰੇ ਕੁਝ ਜਾਣਿਆ ਨਹੀਂ ਤਾਂ ਮਨ ਦੀ ਬੁੱਧੀ ਕੁਬੁੱਧ ਬਾਰੇ ਕੁਝ ਕਿਵੇਂ ਜਾਣ ਸਕਦੇ ਆ। ਉਹਨਾਂ ਦੀ ਆਪਣੀ ਮਤ ਜੋਗ ਮਤ ਤਾਂ ਕੁਬੁੱਧ ਦੀ ਹੀ ਉਪਜ ਹੈ। ਉਸ ਵਿੱਚ ਕੁਬੁੱਧ ਆਪਣੀ ਮੌਤ ਦਾ ਨੁਸਖਾ ਕਿਵੇਂ ਦੇ ਸਕਦੀ ਹੈ। ਜੋਗ ਮਤ ਦੇ ਧਾਰਨੀ ਅੰਦਰ ਕਾਲ, ਮੌਤ ਦਾ ਭੈ ਹਰ ਵੇਲੇ ਰਹਿੰਦਾ ਸੀ। ਭਾਵੇਂ ਉਹ ਮਨ ਦੇ ਮਾਰਨ ਦੀਆਂ ਗੱਲਾਂ ਵੀ ਕਰਦੇ, ਉਹਨਾਂ ਨੂੰ ਤਾਂ ਇਹ ਸਮਝ ਵੀ ਨਹੀਂ ਸੀ ਕਿ ਮਰਨ ਵਾਲੀ ਵੀ ਕੋਈ ਚੀਜ਼ ਹੈ ਜਾਂ ਨਹੀਂ। ਜੋਗੀਆਂ ਦਾ ਦੂਜਾ ਸਵਾਲ ਇਹ ਕਿ ਜੀਵ ਤੱਤ ਵਸਤੂ ਨੂੰ ਕਿਉਂ ਨਹੀਂ ਬੁੱਝਦਾ, ਭਾਵ ਜੀਵ ਦੀ ਪਕੜ ਵਿੱਚ ਤੱਤ ਵਸਤੂ ਦੇ ਨਾ ਆਉਣ ਪਿੱਛੇ ਕੀ ਕਾਰਨ ਹੈ। ਸਤਿਗੁਰ ਜੀ ਦਾ ਜਵਾਬ ਇਹ ਸੀ ਕਿ ਇਸ ਸਮੇਂ ਜਮ ਦੇ ਦਰ ਬੱਧੇ ਹੋਏ ਜੀਵ ਨੂੰ ਗੁਰ ਉਪਦੇਸ਼ ਤੋਂ ਬਿਨਾਂ ਕੋਈ ਬਚਾ ਨਹੀਂ ਸਕਦਾ। ਗੁਰ ਉਪਦੇਸ਼ ਤੋਂ ਬਿਨਾਂ ਪਰਮੇਸ਼ਰ ਨੇ ਇਸ ਦੀ ਸਹਾਇਤਾ ਨਹੀਂ ਕਰਨੀ। ਤੱਤ ਨੂੰ ਇਹ ਜੀਵ ਕਿਵੇਂ ਬੁੱਝੇ ਅਤੇ ਭਵ ਸਾਗਰ ਤੋਂ ਪਾਰ ਕਿਵੇਂ ਪਾਵੇ। ਇਸ ਦੇ ਉੱਤਰ ਵਿੱਚ ਸਤਿਗੁਰ ਜੀ ਫਰਮਾਉਂਦੇ ਹਨ, ਨਾਨਕ ਮਨਮੁਖ ਨਾ ਬੂਝੇ ਗਵਾਰ, ਭਾਵ ਜਿਤਨੀ ਦੇਰ ਇਹ ਜੀਵ ਆਪਣੀ ਮਨ ਦੀ ਮਰਜ਼ੀ ਦਾ ਨਾਸ਼ ਕਰਕੇ ਗੁਰਮੁਖ ਨਹੀਂ ਬਣ ਜਾਂਦਾ,
ਗੁਰੂ ਦਾ ਉਪਦੇਸ਼ ਆਪਣੇ ਹਿਰਦੇ ਵਿੱਚ ਨਹੀਂ ਵਸਾ ਲੈਂਦਾ, ਉਦੋਂ ਤੱਕ ਤੱਤ ਵਸਤੂ ਦੀ ਸਮਝ ਨਹੀਂ ਆ ਸਕਦੀ ਤੇ ਕਾਲ ਦੀ ਚੋਟ ਇਸ ਦੇ ਸਿਰ ਉੱਪਰ ਪੈਂਦੀ ਹੀ ਰਹੇਗੀ। ਕਬੁੱਧ ਮਿਟੇ ਗੁਰ ਸ਼ਬਦ ਵਿਚਾਰ, ਸਤਿਗੁਰ ਭੇਟੈ ਮੋਖ ਦੁਆਰ। ਤਤ ਨ ਚੀਨੇ ਮਨ ਮੁਖ ਜਲ ਜਾਏ, ਦੁਰਮੁੱਤ ਵਿਛੜ ਚੋਟਾਂ ਖਾਏ। ਮਾਨੇ ਹੁਕਮ ਸਭੇ ਗੁਣ ਗਿਆਨ, ਨਾਨਕ ਦਰਗਹਿ ਪਾਵੈ ਮਾਨ। ਸਤਿਗੁਰ ਜੀ ਉਪਦੇਸ਼ ਕਰਦੇ ਹਨ ਕਿ ਜਿਹੜੀ ਕਬੁੱਧ ਹੈ, ਜਿਹੜਾ ਕੁ ਗਿਆਨ ਹੈ, ਅਗਿਆਨਤਾ ਵਾਲਾ ਗਿਆਨ ਹੈ, ਮਾਇਆ ਦਾ ਗਿਆਨ ਹੈਗਾ, ਇਹ ਮਿਟਦੀ ਹੈ ਸ਼ਬਦ ਦੀ ਵਿਚਾਰ ਕਰਨ ਨਾਲ। ਜੇ ਸੱਚ ਦੇ ਗਿਆਨ ਨਾਲ ਭੇਂਟ ਹੋ ਜਾਵੇ, ਜੇ ਸੱਚ ਦੇ ਗਿਆਨ ਦੀ ਸਮਝ ਆ ਜਾਵੇ ਤਾਂ ਮੋਖ ਦੁਆਰਾ, ਮੁਕਤੀ ਦੇ ਦੁਆਰ ਦੀ ਸਮਝ ਆ ਜਾਂਦੀ ਹੈ। ਕਿਉਂਕਿ ਜਿਹੜਾ ਮਨਮੁਖ ਹੈਗਾ ਉਹ ਤੱਤ ਨਹੀਂ ਚੀਨਦਾ, ਉਹ ਸ਼ਬਦ ਦੀ ਵਿਚਾਰ ਨਹੀਂ ਕਰਦਾ ਅਤੇ ਉਹ ਸਾਖੀਆਂ ਜਿਵੇਂ ਪੋਖਰ ਨੀਰ ਬੁਲੋਗੇ ਨੈਣੂ ਨਹੀਂ ਰੀਸੇ। ਹੁਣ ਜਿੰਨਾ ਚਿਰ ਆਪਾਂ ਛੱਪੜ ਦਾ ਪਾਣੀ ਵਿਲੋਵਾਂਗੇ ਉਹਦੇ ਵਿੱਚੋਂ ਮੱਖਣ ਨਹੀਂ ਆ ਸਕਦਾ। ਇਸੇ ਤਰ੍ਹਾਂ ਜਿਹੜੀਆਂ ਸਰੀਰ ਦੀਆਂ ਸਾਖੀਆਂ ਹਨ, ਸਰੀਰ ਬਾਰੇ ਜਾਣਕਾਰੀ ਹੈ, ਮਾਇਆ ਦੀ ਜਾਣਕਾਰੀ ਹੈ, ਉਹਦਾ ਵਿਚਾਰ ਕਰਨ ਕਰਕੇ ਮਨਮੁਖ ਜਿਹੜਾ ਉਹ ਜਲਦਾ ਰਹਿੰਦਾ ਹੈ। ਕਿਉਂਕਿ ਮਾਇਆ ਅਗਨ ਰੂਪ ਹੈ ਅਤੇ ਤੱਤ ਨੂੰ ਚੀਨਦਾ ਨਹੀਂ, ਅਤੇ ਜੇ ਤੱਤ ਨੂੰ ਚੀਨ ਜਾਵੇ ਤਾਂ ਇਹਨੂੰ ਰਾਮ ਉਦਕ ਮਿਲ ਜਾਂਦਾ ਹੈ ਅਤੇ ਉਹਦੇ ਨਾਲ ਇਹਦੇ ਅੰਦਰ ਸ਼ਾਂਤੀ ਪੈਦਾ ਹੋ ਜਾਂਦੀ ਹੈ। ਦੁਰਮੁੱਤ ਵਿਛੜ ਚੋਟਾਂ ਖਾਏ, ਕਿਉਂਕਿ ਜਿਹੜਾ ਮਾਇਆ ਦਾ ਗਿਆਨ ਹੈ, ਸੱਚ ਨਾਲੋਂ ਦੂਰ ਲਿਜਾਣ ਵਾਲਾ ਹੈ, ਉਹਦੇ ਵਿੱਚ ਧਿਆਨ ਰੱਖਣ ਕਰਕੇ ਇਹ ਵਿਛੜਿਆ ਰਹਿੰਦਾ ਹੈ ਸੱਚ ਨਾਲੋਂ ਅਤੇ ਚੋਟਾਂ ਖਾਂਦਾ ਹੈਗਾ, ਭਾਵ ਜਨਮ ਮਰਨ ਦੇ ਚੱਕਰ ਵਿੱਚ ਪਿਆ ਰਹਿੰਦਾ ਹੈ। ਮਾਨੇ ਹੁਕਮ ਸਭੇ ਗੁਣ ਗਿਆਨ, ਜੇ ਹੁਕਮ ਨੂੰ ਮੰਨ ਲਵੇ ਤਾਂ ਇਹਨੂੰ ਸਾਰੇ ਗੁਣਾਂ ਦਾ ਗਿਆਨ ਹੋ ਸਕਦਾ ਹੈ। ਜਿਹੜੇ ਇੱਕ ਵਿੱਚ 8 ਗੁਣ ਹਨ ਉਹਨਾਂ ਦਾ ਗਿਆਨ ਹੋ ਸਕਦਾ ਹੈ। ਨਾਨਕ ਦਰਗਹਿ ਪਾਵੇ ਮਾਨ, ਉਹਨਾਂ ਗੁਣਾਂ ਨੂੰ ਧਾਰਨ ਕਰਨ ਦੀ ਬਦੌਲਤ ਇਹਨੂੰ ਦਰਗਹਿ ਵਿੱਚ ਮਾਨ ਇੱਜ਼ਤ ਮਿਲ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।